ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 15-15 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 5 ਕੁੰਡੇ ਵੱਧ। ਜਦੋਂ ਬਾਰਡਰ ਤਿਆਰ ਕਰਕੇ ਆਪਣੇ ਡਿਜ਼ਾਈਨ ਬਣਾਉਣਾ ਸ਼ੁਰੂ ਕਰਨਾ ਤਾਂ ਜਿਹੜੀ ਪਹਿਲੀ ਸਿਲਾਈ ਉਹ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਜੂ। 5 ਕੁੰਡੇ ਉਲਟੇ ਬਣਾਂਗੇ। 1 2 3 4 5 5 ਕੁੰਡੇ ਉਲਟੇ ਬਣਨ ਤੋਂ ਬਾਅਦ 'ਚ ਇੱਕ ਕੁੰਡੇ ਨੂੰ 3 ਵਾਰ ਵਲ ਪਾ ਕੇ ਬੁਣਾਂਗੇ। 1 2 3 8 ਕੁੰਡੇ ਉਲਟੇ ਬੁਣਾਂਗੇ। 1 2 3 4 5 6 7 8 8 ਕੁੰਡੇ ਉਲਟੇ ਬੁਣਨ ਤੋਂ ਬਾਅਦ ਵਿੱਚ ਇੱਕ ਕੁੰਡੇ ਨੂੰ 3 ਵਾਰ ਵਲ ਪਾ ਕੇ ਬੁਣਾਂਗੇ। 1 2 3 ਦੇਖੋ ਇਹ 5 ਕੁੰਡੇ ਆਪਣੇ ਕੋਲ ਗੈਪ ਦੇ ਹੋ ਗਏ। 2 4 ਤੇ 1 5 ਇਹ 10 ਕੁੰਡੇ ਡਿਜ਼ਾਈਨ ਦੇ। ਇੱਕ ਡਬਲ 3 ਵਾਰ ਵਲ ਪਾ ਕੇ ਕੁੰਡਾ ਬਣਿਆ। 1 2 3 4 5 6 7 8 9 10 10 ਕੁੰਡੇ ਡਿਜ਼ਾਈਨ ਦੇ। 5 ਕੁੰਡੇ ਇਹ ਵਾਲੇ ਗੈਪ ਦੇ। 5 ਕੁੰਡੇ ਉਲਟੇ ਬਣਾਂਗੇ। 1 2 3 4 5 5 ਕੁੰਡੇ ਉਲਟੇ ਬਣਨ ਤੋਂ ਬਾਅਦ 'ਚ ਇਸ ਕੁੰਡੇ ਨੂੰ 3 ਵਾਰ ਵਲ ਪਾ ਕੇ ਬੁਣਾਂਗੇ। 1 2 3 8 ਕੁੰਡੇ ਉਲਟੇ ਬਣਾਂਗੇ। 1 2 3 4 5 6 7 8 ਇਸ ਕੁੰਡੇ ਨੂੰ 3 ਵਾਰ ਵਲ ਪਾ ਕੇ ਬੁਣਾਂਗੇ। 1 2 3 5 ਕੁੰਡੇ ਉਲਟੇ ਬਣਾਂਗੇ। 1 2 3 4 5 ਪਹਿਲੀ ਸਿਲਾਈ ਕੰਪਲੀਟ ਹੋਈ। ਦੂਸਰੀ ਸਿਲਾਈ ਸਿੱਧੀ ਸਾਈਡ। ਪਹਿਲਾ ਕੁੰਡਾ ਉਲਟਾ ਬੁਣਾਂਗੇ। ਤੁਸੀਂ ਇਸ ਨੂੰ ਸਿੱਧਾ ਵੀ ਬੁਣ ਸਕਦੇ ਹੋ, ਬਿਨਾਂ ਬੁਣੇ ਵੀ ਉਤਾਰ ਸਕਦੇ ਹੋ। ਧਾਗਾ ਦੂਸਰੀ ਸਾਈਡ। 4 ਕੁੰਡੇ ਸਿੱਧੇ। 1 2 3 4 ਜਿਹੜੇ ਕੁੰਡੇ ਨੂੰ 3 ਵਾਰ ਵਲ ਪਾ ਕੇ ਬੁਣਿਆ ਸੀ ਇਹਨੂੰ ਖੋਲਾਂਗੇ। ਇਹਦੇ ਵੱਲ ਨੂੰ ਇਸ ਤਰ੍ਹਾਂ ਕਰਕੇ ਇਸ ਨੂੰ ਇਸ ਅੰਗੂਠੇ ਨਾਲ ਇਸ ਤਰ੍ਹਾਂ ਦੱਬ ਲਵਾਂਗੇ। ਦੇਖੋ ਇਸ ਤਰ੍ਹਾਂ 4 ਕੁੰਡੇ ਸਿੱਧੇ ਬੁਣਾਂਗੇ। 1 2 3 4 ਜਿਹੜਾ ਕੁੰਡਾ ਆਪਣੇ ਇੱਥੇ ਅੰਗੂਠੇ ਨਾਲ ਦੱਬਿਆ ਸੀ ਇਸ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਇੱਥੇ ਵਿਚਕਾਰ ਲਿਆਵਾਂਗੇ ਇਸ ਜਗ੍ਹਾ ਤੇ ਇਸ ਨੂੰ ਸਿੱਧਾ ਬੁਣ ਲਵਾਂਗੇ। ਇਹ ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜਾ ਇਹ 3 ਵਲ ਪਾ ਕੇ ਇਹ ਵਾਲਾ ਕੁੰਡਾ ਬੁਣਿਆ ਇਸ ਨੂੰ ਵੀ ਆਪਾਂ ਇੱਥੇ ਵਿਚਕਾਰ ਲੈ ਕੇ ਆਉਣਾ ਤੇ ਸਿਲਾਈ ਉੱਪਰੋਂ ਇਸ ਤਰ੍ਹਾਂ ਆਪਾਂ 1 2 3 4 ਤੇ 1 ਇਹ 5 ਕੁੰਡੇ ਉਤਾਰ ਲਵਾਂਗੇ। ਇਸ ਵਲ ਵਾਲੇ ਕੁੰਡੇ ਨੂੰ ਛੱਡ ਕੇ 4 ਕੁੰਡੇ ਨੂੰ ਵਾਪਸ ਇਸ ਸਿਲਾਈ 'ਤੇ ਲੈ ਲਵਾਂਗੇ। ਜਿਹੜਾ ਇਹ 5ਵਾਂ ਕੁੰਡਾ ਇਸ ਨੂੰ ਇੱਥੇ ਵਿਚਕਾਰ ਲੈ ਆਵਾਂਗੇ ਇਸ ਤਰ੍ਹਾਂ। ਇਸ ਨੂੰ ਸਿੱਧਾ ਬੁਣ ਲਵਾਂਗੇ। ਜਿਹੜੇ 4 ਕੁੰਡੇ ਆਪਾਂ ਪਿੱਛੇ ਲੈ ਕੇ ਗਏ ਤੇ ਇਹਨਾਂ ਨੂੰ ਵੀ ਸਿੱਧੇ ਬੁਣਾਂਗੇ। 1 2 3 4 ਦੇਖੋ ਆਪਣਾ ਇਹ 10 ਕੁੰਡਿਆਂ ਦਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ। ਤੇ ਜਿਹੜੇ 5 ਕੁੰਡੇ ਵਿਚਕਾਰ ਗੈਪ ਦੇ ਨੇ ਇਹ 5 ਕੁੰਡਿਆਂ ਨੂੰ ਸਿੱਧਾ ਬੁਣਾਂਗੇ। 1 2 3
4 5। ਇਹ ਕੁੰਡਾ ਆਪਣੇ 3 ਵਾਰ ਵਲ ਪਾ ਕੇ ਬੁਣਿਆ ਸੀ। ਇਸ ਨੂੰ ਇਸ ਤਰ੍ਹਾਂ ਖੋਲ ਕੇ ਬਲਾਂ ਨੂੰ ਇਸ ਤਰ੍ਹਾਂ ਸਿਲਾਈ ਚੋਂ ਕੱਟ ਲਵਾਂਗੇ। ਇਹ ਦੇਖੋ ਇਸ ਤਰ੍ਹਾਂ, ਤੇ ਇਸ ਨੂੰ ਇਸ ਅੰਗੂਠੇ ਨਾਲ ਦੱਬ ਲਵਾਂਗੇ। 4 ਕੁੰਡੇ ਸਿੱਧੇ ਬੁਣਾਂਗੇ। 1 2 3 4। ਜਿਹੜਾ ਕੁੰਡਾ ਆਪਣੇ ਇੱਥੇ ਉਤਾਰਿਆ ਸੀ ਇਸ ਨੂੰ ਇੱਥੇ ਵਿਚਕਾਰ ਲੈ ਆਵਾਂਗੇ ਤੇ ਇਸ ਨੂੰ ਸਿੱਧਾ ਬੁਣਾਂਗੇ। ਅੱਗੇ ਜਿਹੜਾ ਇਹ 5ਵਾਂ ਕੁੰਡਾ ਇਹਨੂੰ ਵੀ ਇੱਥੇ ਵਿਚਕਾਰ ਲੈ ਕੇ ਆਉਣਾ ਤੇ 5 ਕੁੰਡਿਆਂ ਨੂੰ ਸਿਲਾਈ ਉੱਪਰੋਂ ਇਸ ਤਰ੍ਹਾਂ ਉਤਾਰ ਲਵਾਂਗੇ। 4 ਕੁੰਡਿਆਂ ਨੂੰ ਵਾਪਸ ਇਸ ਸਿਲਾਈ 'ਚ ਲਵਾਂਗੇ ਤੇ ਇਸ ਵਾਲੇ ਕੁੰਡੇ ਦੇ ਵਾਲ ਖੋਲ ਕੇ ਅੱਗੇ ਲੈ ਆਵਾਂਗੇ। ਸਿੱਧਾ ਬੁਣਾਂਗੇ ਇਸ ਕੁੰਡੇ ਨੂੰ। ਅੱਗੇ ਜਿਹੜੇ 4 ਕੁੰਡੇ ਨੇ ਇਹਨਾਂ ਨੂੰ ਵੀ ਸਿੱਧਾ ਬੁਣਾਂਗੇ। 1 2 3 4। ਜਿਹੜੇ ਗੈਪ ਦੇ ਇਹ 5 ਕੁੰਡੇ ਨੇ ਇਹਨਾਂ 'ਚ 4 ਕੁੰਡੇ ਸਿੱਧੇ ਬੁਣਾਂਗੇ ਤੇ ਲਾਸਟ ਦਾ ਕੁੰਡਾ ਉਲਟਾ। 1 2 3 4। ਧਾਗਾ ਆਪਣੀ ਸਾਈਡ ਤੇ ਲਾਸਟ ਵਾਲਾ ਕੁੰਡਾ ਉਲਟਾ। ਇਹ ਦੇਖੋ ਇਹਨਾਂ 2 ਸਿਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ। ਇਹ ਇਸ ਦੀ ਸਿੱਧੀ ਸਾਈਡ ਆ ਤੇ ਇਹ ਵਾਲੀ ਉਲਟੀ ਸਾਈਡ ਆ। ਇਹ 2 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।